लवप्रीत अते बेअंत कौर दे मामले दे विच मनीषा गुलाटी काफ़ी ज़्यादा सरगर्म ने। देखा गया कि बीते दिनी लवप्रीत दे माता जी नू मिलन दे लई मनीषा गुलाटी लवप्रीत दे घर पहुंचे सन। उस तो बाद उन्हां नू भरोसा दवाया गया सी कि जेकर कोई भी गुनहगार है तो उस नू सज़ा जरूर मिलेगी। तो एक बार फिर तो हुण उन्होंने लाइव होकर सारी गलबात लोगों के सामने रखी है तो दस्या कि आखिरकार इस मामले दे विच किहड़ियां किहड़ियां मुश्किलां आ रही ने। इस दे नाल नाल उन्होंने एक डूंगा संकेत दिता कि ट्रूडो सरकार दे वल्लों हाले भी एक गल दा जवाब आना बाकी है। आखिरकार वह केड़ी मुख गल दा जवाब दी इत्थे उम्मीद कर रहे सन, गल कर रहे सन, लोगों नू संकेत दे रहे सन कि ट्रूडो सरकार नू उन्होंने जो कुछ लिखा सी पूरी चिट्ठी का जवाब हाले नहीं आया। कुछ अजिहे मुद्दे सन जो कि बहुत ही ज़्यादा जरूरी सन अते उन्होंने बारे हुण भी वह सारी दुचिती बनी हुई है। तो जल्द ही संकेत दिता गया कि ट्रूडो सरकार उन्होंने गलों का जवाब देवेगी। बीते दिन ही भावें वह इमीग्रेसन कंसल्टेंट होण या फिर लवप्रीत दे वकील होण, उन्होंने वलों मनीषा गुलाटी ते उंगल चुकी जा रही सी कि उन्होंने आखिरकार वह जरूरी गल्लां क्यों नहीं पुछियां जो कि इस मामले दे विच पुछनियां चाहीदियां सन। तज लाइव होकर मनीषा गुलाटी दे वलों दस्या गया कि भारत सरकार नूं इस बारे लिखा जाना चाहीदा है क्योंकि ना सिर्फ यह मुख तौर पर पंजाब का मुद्दा है सगों पूरे देश भर दे विच लखां हज़ारां अजिहे लवप्रीत ने जो कि इसे करके पीड़ित ने, पर इस तो इलावा अजिहियां लड़कियां भी ने जो कि भारत दे विच ने, पंजाब दे विच ने, अते NRI सैल दे कोल जाके गुहार लगांदियां ने, पर उस दे बावजूद उन्हां कुड़ियां दी गल नहीं सुनी जांदी। मनीषा गुलाटी का कहना है कि सानू उम्मीद है कि उन्हां सारियां कुड़ियां दा भला होवेगा अते लवप्रीत अते बेअंत कौर दा मामला एक वड्डे पद्धर दी जांच दी मंग करदा है। एक बहुत वड्डे पद्धर से जांच होनी चाहिए है ता ही इस मामले दे विचों सब कुछ निकल के सामने आएगा। अते बेअंत कौर नूं डिपोर्ट करन दे मामले दे विच कहा गया कि डिपोर्ट दा काम कमीशन दा नहीं है। इस तो इलावा उन्होंने होर भी कई वड्डे खुलासे किए ने, अजिहियां गल्लां दसियां जो कि उन्होंने पहला इस मामले दे विच नहीं कीतियां सन। मनीषा गुलाटी ने होर की कुछ कहा इस मामले ते ते NRI सैल नूं लैके, आओ सुन लैंदे आं। संजीदा मुद्दा है, इस तरफ सरकारा नूं ध्यान देना पड़ेगा। बार मुख्यमंत्री साहब के ध्यान विच मैटर आ चुका है,
ਮੈਨੂੰ ਪੂਰੀ ਉਮੀਦ ਹੈ ਪਰ ਜਿਹੜਾ ਕਾਨੂੰਨ ਬਣਦਾ ਹੈ ਜਾਂ ਉਧਰੋਂ ਵਾਪਸੀ ਕਰਾਨੀ ਹੈ ਚਾਹੇ ਮੁੰਡਾ ਹੋਏ ਚਾਹੇ ਕੁੜੀ ਹੋਏ ਉਹ ਭਾਰਤ ਸਰਕਾਰ ਦੇ ਅੰਡਰ ਹੈ ਜੀ ਸਟੇਟ ਗਵਰਨਮੈਂਟ ਭਾਰਤ ਸਰਕਾਰ ਤੇ ਪ੍ਰੈਸ਼ਰ ਬਣਾ ਚੁੱਕਦੀ ਸਕਦੀ ਹੈ ਔਰ ਬਣਾਏਗੀ ਵੀ ਕਿ ਸਾਡੀ ਸਟੇਟ ਦੇ ਬੱਚੇ ਸਾਡੇ ਪਰਿਵਾਰ ਸਫਰ ਕਰ ਰਹੇ ਨੇ ਪਰ ਕਾਨੂੰਨੀ ਪ੍ਰਕਿਰਿਆ ਲੰਬੀ ਜ਼ਰੂਰ ਹੈ ਪਰ ਔਖਾ ਕੁਛ ਨਹੀਂ ਮੈਂ ਤੁਹਾਨੂੰ ਨਹੀਂ ਲੱਗਦਾ ਕਿ ਕਈ ਚੀਜ਼ਾਂ ਤੇ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਹੈ ਇਹਦੇ ਨਾਲ ਨਾਲ ਜਿਹੜੀ ਇਮੀਗ੍ਰੇਸ਼ਨ ਜਿਹੜੀ ਫਰਾਡ ਇਮੀਗ੍ਰੇਸ਼ਨ ਲੋਕਾਂ ਨੂੰ ਸਪਨੇ ਦਿਖਾਉਂਦੇ ਆ ਉਹਨਾਂ ਤੇ ਵੀ ਨਕੇਲ ਕਸਣ ਦੀ ਲੋੜ ਹੈ ਕਿਉਂਕਿ ਇਸ ਤਰ੍ਹਾਂ ਦੀ ਕਈ ਚੀਜ਼ਾਂ ਜਿਹੜੀ ਤੁਸੀਂ ਵੀ ਆਬਵੀਅਸਲੀ ਹਾਈਲਾਈਟ ਕੀਤੀ ਹੈ ਐਨਆਰਆਈ ਵਿੰਗ ਵੀ ਕਹਿੰਦਾ ਹੈ ਕਿ ਅਸੀਂ ਕਰਦੇ ਹਾਂ ਲੇਕਿਨ ਉਹਦਾ ਨਜ਼ਰ ਨਹੀਂ ਆ ਰਿਹਾ ਦੇਖੋ ਮੈਂ ਸਟਾਰਟਿੰਗ ਵਿੱਚ ਹੀ ਸਰਕਾਰ ਨੂੰ ਲਿਖਿਆ ਸੀ ਕਿ ਇੱਕ ਪੈਨਲ ਬਣਨਾ ਚਾਹੀਦਾ ਹੈ ਗਵਰਨਮੈਂਟ ਦਾ ਉਸ ਪੈਨਲ ਦੇ ਸਾਰੇ ਰਜਿਸਟਰਡ ਆਨੇ ਚਾਹੀਦੇ ਨੇ ਟ੍ਰੈਵਲ ਏਜੰਟਸ ਇਮੀਗ੍ਰੇਸ਼ਨ ਸੈਂਟਰ ਵਾਲੇ सारे रजिस्टर्ड हों क्योंकि देखो विदेश जाना कोई बुरी गल नहीं है सपना देखना हर परिवार चाहता है कि अपने बच्चों को सफल होंगे सक्सेस मिलती पर जो एक रस्ता है वो ट्रैवल एजेंट और इमीग्रेशन वाले आप सरकार ने लिखा सी उम्मीद है मैंने कुछ पता चलिया कि सरकार इस दिशा च काम भी कर उम्मीद है आने वाले टाइम जड़े लोग हर फील्ड परफेक्शन किसी चीज नहीं कुछ अच्छा भी काम कर रहे ने कुछ हुंदा मिसयूज भी कर रहे ने उम्मीद है बन जाएगा जी मैं राय साहब ने अपनी गल बात हुई जिदे विच पेरेंट्स भी इहदे विच तुसी दोषी मानदे हो कितना कितने जां जिहड़े सरकारी अधिकारी ने जिहड़ियां मैरिजेस करवांदे ने क्योंकि उहनां नूं पता ही हुंदा कि जिहड़े लोग गवाही भरदे ने ते इह सारा कुछ इहदे च सारे इनवॉल्व ने सारा दे खिलाफ कोई ना कोई एक्शन लेना चाहिए देखो मैं जिहड़ी गुरुद्वारे विच शादियां हुंदियां ने ना हुण ते इक कानून आया सी ਉਹਦੇ ਵਿੱਚ ਇਹ ਸਰਕਾਰ ਨੇ ਭਾਰਤ ਸਰਕਾਰ ਨੇ ਉਹਨਾਂ ਦੀ ਵੈਬਸਾਈਟ ਤੇ ਹੈ ਕਿ ਰਜਿਸਟਰਡ ਹੋਣੀ ਚਾਹੀਦੀ ਹੈ ਪਰ ਮੇਨ ਕੰਸਰਨ ਹੈ ਲੋਕੀ ਕਿੰਨਾ ਕੋ ਕੰਸਰਨ ਦਿਖਾਉਂਦੇ ਨੇ ਪਿੰਡਾਂ 'ਚ ਇਸ ਚੀਜ਼ ਨੂੰ ਕਿੰਨਾ ਕੋ ਸਮਝਦੇ ਨੇ ਕਿ ਇਹ ਸਾਡੇ ਲਈ ਮੈਨੂੰ ਤੇ ਲੱਗਦਾ ਮੈਂ ਤੇ ਇੱਕ ਸਜੈਸ਼ਨ ਵੀ ਦਿੱਤੀ ਸੀ ਕਿ ਜਦੋਂ ਵਿਆਹ ਹੁੰਦਾ ਹੈ ਫੇਰੇ ਤੇ ਲਾਵਾ ਦਰਬਾਰ ਸਾਹਿਬ ਵਿੱਚ ਹੁੰਦੀਆਂ ਨੇ ਪਿੰਡ ਦੇ ਲੱਗਦੇ ਥਾਣੇ 'ਚ ਰਜਿਸਟ੍ਰੇਸ਼ਨ ਜਿਹੜਾ ਸਰਟੀਫਿਕੇਟ ਹੈ ਉੱਥੇ ਵੀ ਮੁੰਡੇ ਦਾ ਪਾਸਪੋਰਟ ਕੁੜੀ ਦਾ ਪਾਸਪੋਰਟ ਸਾਰੇ ਡਾਕੂਮੈਂਟ ਉੱਥੇ ਵੀ ਸਰਪੰਚ ਲੈਵਲ ਤੋਂ ਲੈ ਕੇ ਜਮ੍ਹਾਂ ਹੋਣੇ ਚਾਹੀਦੇ ਨੇ ਦਰਬਾਰ ਸਾਹਿਬ ਵਿੱਚ ਵੀ ਤੇ ਇਸ ਚੀਜ਼ ਨੂੰ ਇਸ ਤਰ੍ਹਾਂ ਕਰਕੇ ਥੋੜਾ ਜਿਹਾ ਪੁਖਤਾ ਇੱਕ ਕਦਮ ਤੇ ਚੁੱਕਨੇ ਚਾਹੀਦੇ ਨੇ ਪਰ ਕੰਸਰਨ ਇਹ ਹੈ ਕਿ ਪਰਿਵਾਰ ਕਿੰਨਾ ਕੋ ਇਹ ਪੇਨ ਲੈਣਾ ਚਾਹੁੰਦੇ ਨੇ ਲੋਕੀ ਦੇਖੋ ਅੱਜ ਲਵਪ੍ਰੀਤ ਦਾ ਮੈਟਰ ਹੋਇਆ ਮਹੀਨੇ 'ਚ ਲੋਕਾਂ ਨੇ ਭੁੱਲ ਜਾਣਾ ਫਿਰ ਲੋਕੀ ਇਸ ਤਰ੍ਹਾਂ ਬੱਚਿਆਂ ਦੀ ਛੋਟੀ ਏਜ ਸ਼ਾਦੀ ਤੇ ਅਵੇਅਰ ਆਪਾਂ ਵੀ ਇੱਕ ਮੀਡੀਆ ਹੋਰ ਕਮਿਸ਼ਨ ਜਿਹੜਾ ਸਮਾਜਿਕ ਤਾਨਾ ਵਾ ਨਾ ਇੱਕ ਹੱਦ ਤੱਕ ਹੀ ਠੀਕ ਕਰ ਸਕਦੇ ਹਾਂ ਮੈਡਮ ਹੁਣ ਤੱਕ ਇਹ ਡਾਟਾ ਨਿਕਲ ਪਾਇਆ ਵੀ ਕਿੰਨਾ ਯੂਥ ਜਾਂ ਕਿੰਨੇ ਲੜਕੇ ਲੜਕੀਆਂ ਬਾਹਰ ਜਾ ਰਹੇ ਨੇ ਹਰ ਸਾਲ ਕੋਈ ਇਹ ਡਾਟਾ ਹੈਗਾ ਵੈਸੇ ਪਹਿਲਾਂ ਪੂਜਾ ਇਹ ਵਾਲਾ ਡਾਟਾ ਤੁਹਾਨੂੰ ਐਨਆਰਆਈ ਸੈੱਲ ਤੋਂ ਹੀ ਮਿਲੇਗਾ ਸਾਡੇ ਕੋਲ ਜਿਹੜਾ ਕਮਿਸ਼ਨਸ ਕੋਲ ਇਹ ਲਵਪ੍ਰੀਤ ਵਾਲੀਆਂ ਜਿਹੜੀਆਂ ਸਾਡੇ ਕੋਲ ਕੰਪਲੇਂਟਸ ਨੇ ਆਪਾਂ ਤੁਹਾਨੂੰ ਕੱਲ੍ਹ ਦਾ ਡਾਟਾ ਦੇ ਦਾਂਗੇ ਲੜਕੀਆਂ ਦੀ ਵੀ ਆਲਰੇਡੀ ਸਾਡੇ ਕੋਲ ਬਹੁਤ ਕੰਪਲੇਂਟਸ ਨੇ ਆਪਾਂ ਉਹ ਐਨਆਰਆਈ ਸੈੱਲ ਜੋ ਕਿ ਇਹਨਾਂ ਪਾਰਟਿਕੂਲਰ ਮੈਟਰਸ ਨੂੰ ਦੇਖਦਾ ਆਪਾਂ ਉਹਨਾਂ ਨੂੰ ਵੇਅਰ ਫਾਰਵਰਡ ਕਰ ਦਿੰਦੇ ਹਾਂ ਪਰ ਆਉਣ ਵਾਲੇ ਟਾਈਮ ਵਿੱਚ 15 ਅਗਸਤ ਤੋਂ ਬਾਅਦ ਇਹ ਮੀਟਿੰਗ ਹੋਣੀ ਹੈ ਤੇ ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਵੀ ਆਪਾਂ ਦੱਸਾਂਗੇ ਕਿ ਮੀਟਿੰਗ ਦਾ ਕਨਕਲੂਜਨ ਇਹਦੇ ਨਾਲ ਹੀ ਮੈਡਮ ਇੱਕ ਜਿਹੜੀ ਕੁਝ ਮਹਿਲਾ ਜਿਹੜੀਆਂ ਕਿਸੇ ਨਾਲ ਕੋਈ ਅਤਿਆਚਾਰ ਹੁੰਦਾ ਜਾਂ ਕੁਝ ਐਵੇਂ ਦੀ ਗੱਲ ਹੁੰਦੀ ਹੈ ਤਾਂ ਮੀ ਥਰੂ ਮੀਡੀਆ ਜਾਂ ਥਰੂ ਕੰਪਲੇਂਟ ਤੁਹਾਡੇ ਕੋਲੋਂ ਪਰ ਕਈ ਕੇਸਿਸ ਅਜਿਹੇ ਵੀ ਨੇ ਨਾ ਉਹ ਆਪਣੇ ਮਤਲਬ ਇਹ ਨਾ ਹੋਵੇ ਵੀ ਆਪਣੀ ਬੇਇੱਜ਼ਤੀ ਸਮਝਦੇ ਨੇ ਜਾਂ ਕੁਝ ਸਮਝਦੇ ਨੇ ਵੀ ਉਹ ਮੀਡੀਆ ਦੇ ਵਿੱਚ ਨਾ ਤਾਂ ਜਾਂਦੇ ਨੇ ਨਾ ਉਹਦੀ ਕੰਪਲੇਂਟ ਕਰਦੇ ਆ ਉਹਨਾਂ ਵਾਸਤੇ ਤੁਹਾਡੇ ਵੱਲੋਂ ਕੁਝ ਕੀਤਾ ਜਾ ਰਿਹਾ ਹੈ ਦੇਖੋ ਮੋ ਬਹੁਤ ਸਾਰੀਆਂ ਫੈਮਿਲੀਆਂ ਜਈ ਹੋਈ ਨੇ ਜਿਹੜੇ ਆਪਣੇ ਲਈ ਆਵਾਜ਼ ਨਹੀਂ ਚੁੱਕਣਾ ਚਾਹੁੰਦੇ ਇਹ ਦੇਖਣਾ ਪਏਗਾ ਦੇਖੋ ਇੱਕ ਲੜਕੀ ਨੇ ਮੈਨੂੰ ਅੱਜ ਸਵੇਰੇ 6 ਵਜੇ ਅਮਰੀਕਾ ਤੋਂ ਫੋਨ ਕੀਤਾ ਮੈਂ ਵਟਸਐਪ ਚੈੱਕ ਕਰ ਲਈ ਸੀ ਅਰਲੀ ਮਾਰਨਿੰਗ ਉੱਠ ਕੇ ਆਪਣਾ ਜਿਹੜਾ ਆਫੀਸ਼ੀਅਲ ਫੋਨ ਤੋਂ ਉਹ ਲੜਕੀ ਨੇ ਉੱਧਰ ਕੇਸ ਲੜ ਰਹੀ ਹੈ ਅਮਰੀਕਾ 'ਚ ਉਹਦਾ ਇੱਕ ਬੱਚਾ ਉਹਦੇ ਹਸਬੈਂਡ ਨੇ ਉਹਦੇ ਨਾਲ ਚੀਟ ਕੀਤਾ ਲੜਕੀ ਨੇ ਮੁੰਡੇ ਨੂੰ PR ਲੈ ਕੇ ਦਿੱਤੀ PR ਮਿਲਣ ਤੋਂ ਬਾਅਦ ਇੰਡੀਅਨ ਨੇ ਦੋਨੋਂ ਪੰਜਾਬ ਦੀ ਬੱਚੀ ਚੀਟ ਕਰਤਾ ਉਹਨੂੰ ਛੱਡ ਕੇ ਚਲਾ ਗਿਆ ਪਹਿਲੇ ਤੋਂ ਇੰਨਾ ਰੋਈ ਮੇਰੇ ਨਾਲ ਕਿਉਂਕਿ ਉਹਨੂੰ ਕਾਨੂੰਨ ਬਾਰੇ ਪੂਰੀ ਨੌਲੇਜ ਸੀ ਹੁਣ ਕੋਰਟ ਵਿੱਚ ਕੇਸ ਕਮਿਸ਼ਨ ਇਹਦੇ ਵਿੱਚ ਮੇਰੀ ਹੈਲਪ ਨਹੀਂ ਕਰ ਪਾਏਗਾ ਪਰ ਉਹ ਮੇਰੇ ਨਾਲ ਗੱਲ ਕਰਨਾ ਚਾਹੁੰਦੀ ਸੀ ਉਹਨੇ ਮੈਨੂੰ ਵੀ ਇਮੋਸ਼ਨਲ ਕਰਤਾ ਜੋ ਉਹਨੇ ਆਪਣੀ ਕਹਾਣੀ ਸੁਣਾਈ ਮੈਂ ਵੀ ਉਹਦੇ ਨਾਲ ਕੁਝ ਸ਼ੇਅਰ ਕੀਤਾ ਕਿ ਮੈਂ ਤੇ ਆਪ ਬਹੁਤ ਪਰੇਸ਼ਾਨ ਹਾਂ ਕੰਸਰਨ ਨੂੰ ਲੈ ਕੇ ਇਮੀਡੀਏਟਲੀ ਜਦੋਂ ਮੈਂ ਉਹਨੂੰ ਦੱਸਿਆ ਕਿ ਸਾਡੇ ਕੋਲ ਇੰਨੀਆਂ ਜ਼ਿਆਦਾ ਕੰਪਲੇਂਟਸ ਨੇ ਉਹਨੇ ਮੈਨੂੰ ਮੋਟੀਵੇਟ ਕਰਨਾ ਸ਼ੁਰੂ ਕਰਤਾ ਕਿ ਮੈਂ ਆਪਣੀ ਲੜਾਈ ਕਿਸ ਤਰ੍ਹਾਂ ਲੜੀ ਹੈ ਮੈਂ ਉਹ ਬੱਚੀ ਨੂੰ ਕਿਹਾ ਮੈਂ ਤੇਰੇ ਨਾਲ ਇੱਕ ਸੈਸ਼ਨ ਕਰਨਾ ਚਾਹੁੰਦੀ ਹਾਂ ਕਿ ਤੂੰ ਲੋਕਾਂ ਨੂੰ ਇਨਸਪਾਇਰ ਕਰੇਂਗੀ ਬਹੁਤ ਅੱਛਾ ਲੱਗਾ ਉਹ ਕਹਿੰਦੇ ਹਜ਼ਾਰੋਂ ਇੱਥੇ ਬੱਚੇ ਇਦਾਂ ਦੇ ਨੇ ਕੁੜੀਆਂ ਵੀ ਔਰ ਮੁੰਡੇ ਵੀ ਇਹ ਡਿਪੈਂਡ ਕਰਦਾ ਲੋਕੀ ਆਪਣੇ ਦੁੱਖ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ ਲੋਕੀ ਜੇ ਇਹ ਸੋਚੀ ਜਾਣਗੇ ਕਿ ਸਾਡੀ ਇਨਸਲਟ ਹੋ ਰਹੀ ਹੈ ਜਾਂ ਕੁਝ ਹੋ ਰਿਹਾ ਜਦ ਤੱਕ ਤੁਸੀਂ ਸ਼ੇਅਰ ਨਹੀਂ ਕਰੋਗੇ ਸਾਡੇ ਤੱਕ ਨਹੀਂ ਪਹੁੰਚੋਗੇ ਪੁਲਿਸ ਤੱਕ ਨਹੀਂ ਪਹੁੰਚੋਗੇ ਕਦੀ ਤੇ ਜਸਟਿਸ ਮਿਲੇਗਾ ਕਿਤੋਂ ਤੇ ਮਿਲੇਗਾ ਇੱਕ ਉਮੀਦ ਤੇ ਰੱਖਣੀ ਪਏਗੀ
ਮੈਂ ਮਾਜਿਸਟਰੀ ਮੀਟਿੰਗ ਕੀਤੀ ਹੈ ਨਰੇ ਸ਼ਰਮ ਦੇ ਨਾਲ ਤਾਂ ਅੱਗੇ ਤਾਲਮੇਲ ਦੋਵਾਂ ਦੇ ਵਿਚਕਾਰ ਬਿਹਤਰ ਹੋ ਸਕੇ ਚੀਜ਼ਾਂ ਫਾਸਟ ਟਰੈਕ ਹੋ ਸਕਣ ਉਸ ਨੂੰ ਲੈ ਕੇ ਕੀ ਚਰਚਾਵਾਂ ਪੁੱਛੋਗਾ ਦੇਖੋ ਇਹ ਤੁਹਾਨੂੰ ਸਟਾਰਟਿੰਗ ਵਿੱਚ ਇਹ ਦੱਸਿਆ ਕਿ ਏਡੀਜੀ ਸਾਹਿਬ ਨਾਲ ਗੱਲ ਕੀਤੀ ਹੈ ਕੁਝ ਸੁਜੈਸ਼ਨ ਸੁਣਾ ਦਿਆ ਸਾਨੂੰ ਕਿ ਆਪਾਂ ਕੀ ਕਰ ਸਕਦੇ ਹਾਂ ਕਿ ਉਹ ਐਨਆਰਆਈ ਸੈੱਲ ਨਹੀਂ ਦੇਖ ਰਹੇ ਨੇ ਤੇ ਸਾਡੀਆਂ ਵੀ ਉਹਨਾਂ ਨੂੰ ਕੁਝ ਸੁਝਾਅ ਦਿੱਤੇ ਗਏ ਕਿ ਆਪਾਂ ਇਹਨੂੰ ਸਿਚੁਏਸ਼ਨ ਨੂੰ ਕੰਟਰੋਲ ਕਰ ਸਕਦੇ ਹਾਂ ਮੈਂ ਥੋੜ੍ਹੇ ਜਿਹੇ ਉਹਨਾਂ ਨੂੰ ਆਈਡੀਆਜ਼ ਦਿੱਤੇ ਨੇ ਤੇ ਦੋਨੋਂ ਮਿਲ ਕੇ ਇੱਕ ਦੂਸਰੇ ਨਾਲ ਮਿਲ ਕੇ ਕੰਮ ਕਰਾਂਗੇ ਆਉਣ ਵਾਲੇ ਸਮੇਂ 15 ਤਰੀਕ ਤੋਂ ਬਾਅਦ ਮੀਟਿੰਗ ਕੀਤੀ ਜਾਏਗੀ ਹਾਈ ਲੈਵਲ ਦੀ ਪੂਰੇ ਪੰਜਾਬ ਦੀ ਉਮੀਦ ਹੈ ਕਿ ਕੁਝ ਬਹੁਤ ਕੁਝ ਬੈਟਰ ਨਹੀਂ ਕਰਦੇ ਨਵਪ੍ਰੀਤ ਕੇਸ ਤੋਂ ਬਾਅਦ ਕਈ ਮਾਮਲੇ ਤੁਹਾਡੇ ਸਾਹਮਣੇ ਮੋਸਟਲੀ ਪੰਜਾਬ ਦੇ ਜਿਹੜੇ ਤੁਸੀਂ ਵੀ ਕਿੰਨੇ ਕੁ ਮਾਮਲੇ ਨਵਪ੍ਰੀਤ ਕੇਸ ਤੋਂ ਬਾਅਦ ਕਿਉਂਕਿ ਇਹ ਹਾਈਲਾਈਟ ਹੋਇਆ ਸੀਗਾ ਕੇਸ ਦੇਖੋ ਮੈਂ ਰੋਜ਼ ਡੇਲੀ ਆ ਰਹੇ ਨੇ ਮੇਰੇ ਕੋਲ ਡੇਲੀ ਹੀ ਇਦਾਂ ਦੇ ਮਾਮਲੇ ਰੋਜ਼ ਹੀ ਕੰਪਲੇਂਟਸ ਆਉਂਦੀਆਂ ਨੇ ਬਹੁਤ ਸਾਰੇ ਲੋਕ ਪ੍ਰਾਪਰਟੀ ਤੇ ਜਿਹੜੇ ਸਿਵਲ ਕੋਰਟ ਦੀ ਤਰਫ ਦੇਖ ਜਾਂਦੇ ਮੈਂ ਪ੍ਰਾਪਰਟੀ ਦੇ ਮੈਟਰ ਨਹੀਂ ਦੇਖ ਸਕਦੀ ਕੋਰਟ ਦੇ ਮੈਟਰ ਲੋਕ ਬਹੁਤ ਲੈ ਕੇ ਆ ਰਹੇ ਨੇ ਕੋਰਟ ਕੇਸਿਸ ਜਿਹੜੇ ਮਾਨਯੋਗ ਕੋਰਟ ਹੀ ਦੇਖਦੇ ਨੇ ਕਮਿਸ਼ਨ ਨਹੀਂ ਦੇਖ ਸਕਦਾ ਤੇ ਲੋਕਾਂ ਵਿਚਾਰੇ ਪਿੰਡ ਦੇ ਭੋਲੇ ਵਾਲੇ ਲੋਕਾਂ ਨੂੰ ਇਹ ਨਹੀਂ ਪਤਾ ਤੇ ਕੋਰਟ ਕੇਸ ਆਉਣ ਵਾਲੇ ਸਮੇਂ 'ਚ ਨੈਕਸਟ ਵੀਕ ਸਾਡੀ ਇੱਕ ਬੜੀ ਹਾਈ ਲੈਵਲ ਦੀ ਮੀਟਿੰਗ ਹੋ ਰਹੀ ਹੈ ਬਹੁਤ ਸਾਰੇ ਸੀਨੀਅਰ ਐਡਵੋਕੇਟਸ ਨਾਲ ਮੈਂ ਮੀਟਿੰਗ ਕਰਨ ਜਾ ਰਹੀ ਹਾਂ ਜਿਹੜੇ ਕੁਛ ਹੈ ਕੁਝ ਲੋਕ ਨੇ ਜਿਨ੍ਹਾਂ ਨੂੰ ਐਕਚੁਅਲ ਇਹ ਲੀਗਲ ਐਡ ਦੀ ਜ਼ਰੂਰਤ ਹੈ ਸਰਕਾਰ ਵੱਲੋਂ ਪ੍ਰੋਵਾਈਡ ਕਰਵਾਈ ਜਾਂਦੀ ਹਰ ਡਿਸਟ੍ਰਿਕਟ 'ਚ ਪਰ ਜਦੋਂ ਇੱਕ ਸੀਨੀਅਰ ਐਡਵੋਕੇਟ ਕੋਰਟ 'ਚ ਹੈਲਪ ਕਰਨ ਲਈ ਲੋੜਵੰਦ ਲੋਕ ਦੇ ਨਾਲ ਖੜੇ ਹੋ ਜਾਣਗੇ ਉਹ ਬਹੁਤ ਸਪੋਰਟ ਕਰੇਗਾ ਕਮਿਸ਼ਨ ਦੀ ਵੀ ਸਟਰੈਂਥ ਬਣਨਗੇ ਕੁਛ ਬੜੇ ਸੀਨੀਅਰ ਐਡਵੋਕੇਟ ਅੱਛੇ ਨੇ ਕਿ ਜਿਹੜਾ ਬਹੁਤ ਅੱਛਾ ਕਰ ਰਹੇ ਨੇ ਉਹ ਸਮਾਜ ਨੂੰ ਵੀ ਕੁਛ ਦੇਣਾ ਚਾਹੁੰਦੇ ਨੇ ਉਹਨਾਂ ਦੇ ਨਾਲ ਇੱਕ ਮੀਟਿੰਗ ਹੈ ਮੈਂ ਵੀ ਇਸ ਦੇ ਨਾਲ ਨਾਲ ਮਾਤਾ ਦਾ ਇੱਕ ਕੁਸ਼ਟ ਆਇਆ ਸੀ ਜਿਹੜੀ ਚਾਹ ਕੋਲੇ ਵੀਡੀਓ ਪਟਿਆਲੇ ਦਾ ਹਾਂਜੀ ਨਾਪੇ ਵਾਲਾ ਉਹਦਾ ਕੀ ਬਣਿਆ ਸਟੇਟਸ ਕੀ ਹੈ ਉਹਦਾ देखो माता जी ने जिहड़ा एक आरोप लगाया वो बड़ा संगीन है इंसानियत ते मार रहे हो वो बड़ा शर्मिंदगी एक बीइंग ए लेडी बड़ा शर्मिंदगी करन वाला है उहदी जांच दा विषय है एसडीएम नू ते एसपी नू ऑर्डर करके आए हैं इनिशियली एफआईआर हो चुकी है बेटे उत्ते पर जो माता जी ने दसया है उनकी हले जांच दा विषय वे सच्चाई सामने आलन तो जल्द मैम एक सवाल है कि सीएम पंजाब नू भी तुसी मिले सी बुजुर्गां दे मुद्दे नू लेके क्योंकि लगातार तुहाडे कोल भी हुण बुजुर्गां दे जिहड़े इशू आ रहे ने उहदे च किस तरह दी हुण तुसी कारवाई देखो ए भी बड़ा संजीदा मुद्दा है ए एक मेरे देखो जी पर्सनैलिटी नू अंदरों तोड़ के रख दिंदा है मैं बहुत इमोशनल हो जांदी आ साडा जिहड़ा अज यूथ जिस साइड ते जा रहे है कुछ मामलों में पेरेंट्स भी पार्शल जो हो जाते हैं जो एक परिवार तीन बच्चे ने ना माँ प्यो पार्शल हो जाते हैं जो पहले बच्चे की शादी होंगी ना मुंडे की इतने तो काम करने की लड़ है जोड़ा समाजिक ताना बाना है कमिश्नर का कि रोल है पुलिस का कि रोल है सरकार का कि रोल है जी परिवार है एक ना चर्चा का विषय है डिबेट का विषय बुद्धिजीवी इन्हें डिबेट कर बड़ा संजीदा मुद्दा है जोड़ा ये चीज़ा ने ना ਇਹ ਅਲਟੀਮੇਟਲੀ ਜਦੋਂ ਐਫ ਆਈ ਆਰ ਹੁੰਦੀ ਹੈ ਥਾਣਿਆਂ 'ਚ ਜਾਂ ਸਾਡੇ ਜਾਂ ਕੁਝ ਕਮਿਸ਼ਨਰ 'ਚ ਪਹੁੰਚ ਜਾਂਦੇ ਨੇ ਤੇ ਇਹ ਜਿਹੜੀ ਲੋਅ ਵਾਲੀ ਚੀਜ਼ ਹੈ ਨਾ ਉਹਨੂੰ ਕਿਤੇ ਨਾ ਕਿਤੇ ਇਫੈਕਟ ਕਰਦੀਆਂ ਨੇ ਸਾਡਾ ਜਿਹੜਾ ਮਾਹੌਲ ਹੈ ਜਦੋਂ ਇਹ ਚੀਜ਼ਾਂ ਇੱਥੇ ਪਹੁੰਚ ਜਾਂਦੀਆਂ ਨੇ ਤੇ ਇੱਕ ਵਾਤਾਵਰਨ ਖਰਾਬ ਹੀ ਹੁੰਦਾ ਇਹ ਬੜਾ ਇੱਕ ਨਾ ਸੰਜੀਦਾ ਕੰਮ ਹੈ ਜਿਹਦੇ 'ਚ ਕਿਤੇ ਨਾ ਕਿਤੇ ਪੇਰੈਂਟਸ ਕਿਤੇ ਨਾ ਕਿਤੇ ਸਾਡਾ ਯੂਥ ਅੱਜ ਕਿਸ ਦਿਸ਼ਾ 'ਚ ਜਾ ਰਿਹਾ ਜਿਹੜੀਆਂ ਇਮੋਸ਼ਨਸ ਨੇ ਉਹ ਖਤਮ ਹੋ ਰਹੀਆਂ ਨੇ ਪਹਿਲੇ ਵਾਲੇ ਟਾਈਮ ਦੀਆਂ ਉਹ ਇਮੋਸ਼ਨਸ ਖਤਮ ਹੋ ਰਹੀਆਂ ਨੇ ਨਿਸ਼ਾ ਜੀ ਲੁਧਿਆਣਾ ਦੇ ਵਿੱਚ ਦਰਾਣੀਆਂ ਜਠਾਣੀਆਂ ਦੀ 90 ਰਾਣੀਆਂ ਦੀ ਵੀਡੀਓ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੁਸੀਂ ਕਹਿੰਦੇ ਨਾ ਕਿਤੇ ਕਿ ਯੂਥ ਵੱਖਰਾ ਜਾ ਰਿਹਾ ਤੇ ਹੁਣ ਉਸ ਯੂਥ ਨੂੰ ਕਿਵੇਂ ਦੇਖਦੇ ਹੋ ਕਿਵੇਂ ਕਾਰਵਾਈ ਕਰੋਗੇ ਉਹਦੇ 'ਚ ਵੀ ਪਾਰਸ਼ਲ ਹੈ ਮੈਂ ਜਦੋਂ ਬੁਲਾਇਆ ਸੀ ਮਦਰ ਨਾ ਇੱਕ ਬੇਟੇ ਦੀ ਤਾਰੀਫ ਕਰ ਰਹੇ ਦੂਜੇ ਬੇਟੇ ਦੀ ਬੇਟੇ ਨੂੰ ਉਹੀ ਉਹ ਪ੍ਰੋਬਲਮ ਸੀ ਕਿ ਮੇਰੀ ਮਦਰ ਪਾਰਸ਼ਲ ਹੈ ਤੇ ਮੈਂ ਮਦਰ ਨੂੰ ਇੱਕ ਸੁਜੈਸ਼ਨ ਦਿੱਤੀ ਸੀ ਮੈਂ ਚਾਹੁੰਦੀ ਸੀ ਵੈਸੇ ਕਿ ਇਹ ਇੱਕ ਨਾ ਸਮਾਜ ਨੂੰ ਤਸਵੀਰ ਦਿਖਾਈ ਜਾਏ ਪਰ ਸਮ ਟਾਈਮ ਆਪਾਂ ਇਹ ਸਭ ਓਪਨਲੀ ਨਹੀਂ ਕਰ ਸਕਦੇ ਕਿ ਦੇਖੋ ਮਦਰ ਇੱਕ ਬੇਟੇ ਦੇ ਨਾਲ ਤੇ ਬਹੁਤ ਤਾਰੀਫ ਕਰ ਰਹੀ ਹੈ ਦੂਜੇ ਬੇਟਾ ਉਹਨਾਂ ਦੇ ਨਾਲ ਜਿਹੜਾ ਪੇਰੈਂਟਸ ਨੂੰ ਆਪਣੇ ਪੱਧਰ ਤੇ ਨਾ ਇਹ ਬਦਨਾਮੀ ਹੁੰਦੀ ਹੈ ਪਰਿਵਾਰਾਂ ਦੀ ਬਦਨਾਮੀ ਔਰ ਕਿਤੇ ਨਾ ਕਿਤੇ ਨਾ ਚੀਜ਼ਾਂ ਸਮਾਜ ਨੂੰ ਪ੍ਰਭਾਵਿਤ ਕਰਦੀਆਂ ਨੇ ਸਾਡੀ ਜਿਹੜੀ ਸੁਸਾਇਟੀ ਹੈ ਇਹ ਪਾਰਸ਼ਲ ਨਹੀਂ ਹੋਣਾ ਚਾਹੀਦਾ ਪੇਰੈਂਟਸ ਨੂੰ ਜਾਂ ਤੇ ਇੰਡੀਪੈਂਡੈਂਟ ਹੋ ਜਾਓ ਹਸਬੈਂਡ ਤੁਹਾਡਾ ਹੈ ਦੁਕਾਨ ਤੇ ਬੈਠਦੇ ਨੇ ਦੋਨੋਂ ਬੱਚਿਆਂ ਨੂੰ ਕੱਢ ਕੇ ਬਾਹਰ ਕਰੋ ਜੇ ਬੱਚੇ ਸਹਿਯੋਗ ਨਹੀਂ ਕਰ ਰਹੇ ਆਪਣੀ ਲਾਈਫ ਤੇ ਜਿਓ ਜਾਂ ਬੱਚਿਆਂ ਦੀ ਸ਼ਾਦੀ ਨਾ ਕਰੋ ਜਾਂ ਬੱਚਿਆਂ ਨੂੰ ਇਸ ਲਾਇਕ ਬਣਾਓ ਸਾਡੇ ਸਮਾਜ ਦਾ ਜਿਹੜਾ ਵਾਤਾਵਰਣ ਹੈ ਉਹ ਖਰਾਬ ਹੋ ਰਿਹਾ ਤੁਸੀਂ ਉਹ ਨਾ ਅੱਜ ਦਾ ਜਿਹੜਾ ਟਾਈਮ ਹੈ ਮੈਂ ਹੁਣ ਟਾਈਮ ਹਟੇ ਤੁਹਾਡੇ ਨਾਲ ਗੱਲ ਕਰਨਾ ਲੋਕੀ ਪਤਾ ਹੈ ਲੋਕੀ ਉਹਨਾਂ ਚੀਜ਼ਾਂ ਨੂੰ ਸਪੋਰਟ ਕਰਦਾ ਸਾਡਾ ਯੂਥ ਸਾਡੇ ਸਮਾਜ ਦੇ ਲੋਕ ਸ਼ਾਦੀ ਕਰ ਲਈ ਇੱਕ ਬੀਵੀ ਛੱਡਤੀ 15 ਸਾਲ ਦੂਜੀ ਬੀਵੀ ਰੱਖ ਲਈ ਫਿਰ ਤਲਾਕ ਦਿੱਤਾ ਫਿਰ ਸੱਤੇ ਵਿੱਚ ਜਾਇਦਾਦ ਜਾਂ ਕੁਝ ਸ਼ੋਅ ਕਰ ਲਏ
ਹੋਣ ਫਿਲਮਾਂ ਬਣ ਰਹੀਆਂ ਨੇ ਤਾੜੀਆਂ ਮਾਰ ਰਹੇ ਹੋ ਤੁਸੀਂ ਸਪੋਰਟ ਕਰ ਰਹੇ ਹੋ ਵਾਟ ਇਜ਼ ਦਿਸ ਕਿੱਧਰ ਜਾ ਰਿਹਾ ਸਮਾਜ ਇਹਦੇ ਤੇ ਸਰਕਾਰਾਂ ਨੂੰ ਧਿਆਨ ਦੇਣਾ ਪਏਗਾ ਸਾਡਾ ਯੂਥ ਨੂੰ ਇਫੈਕਟ ਕਰ ਰਹੀਆਂ ਨੇ ਇਹ ਚੀਜ਼ਾਂ ਸਾਡੇ ਮਾਹੌਲ ਖਰਾਬ ਹੋ ਰਹੇ ਨੇ ਬਾਲਿਗ ਔਰ ਨਾਬਾਲਿਗ ਦਾ ਜਿਹੜਾ ਸਰਕਾਰਾਂ ਨੇ ਇੱਕ ਸਿਸਟਮ ਫਿੱਟ ਕਰਤਾ ਕੀ ਬਾਲਿਗ 12 ਸਾਲ ਦੀ ਬੱਚੀ ਨੂੰ ਪੀਰੀਅਡਸ ਆ ਜਾਂਦੇ ਨੇ 17 ਸਾਲ ਦੀ ਬੱਚੀ ਨੂੰ ਤੁਸੀਂ ਨਾਬਾਲਿਗ ਕਹਿੰਦੇ ਹੋ 18 ਸਾਲ ਦੀ ਬੱਚੀ ਨੂੰ ਤੁਸੀਂ ਬਾਲਿਗ ਕਹਿੰਦੇ ਹੋ 21 ਸਾਲ 20 ਸਾਲ ਦਾ ਮੁੰਡਾ ਰੇਪ ਕਰ ਦਿੰਦਾ ਉਹਨੂੰ ਤੁਸੀਂ ਨਾਬਾਲਿਗ ਕਹਿ ਲੈਂਦੇ ਹੋ 21 ਸਾਲ ਦਾ ਬੱਚੇ ਦਾ ਤੁਸੀਂ ਵਿਆਹ ਕਰ ਦਿੰਦੇ ਹੋ ਉਹ ਸੁਸਾਈਡ ਕਰ ਲੈਂਦਾ ਉਹਨੂੰ ਤੁਸੀਂ ਬਾਲਿਗ ਕਹਿ ਦਿੰਦੇ ਹੋ ਇਹ ਸਿਸਟਮ ਬਦਲਣਾ ਪਏਗਾ ਤੁਹਾਡਾ ਮੇਰਾ ਹੁਣ ਟਾਈਮ ਜਦੋਂ ਸਾਡਾ ਸੀ ਸਾਡੇ ਸਾਡੀ ਜਦੋਂ ਉਦੋਂ ਸਿਚੁਏਸ਼ਨ ਸੀ ਸਾਨੂੰ ਇਹ ਸਭ ਟੈਕਨੋਲੋਜੀ ਕਿਤੇ ਨਾ ਕਿਤੇ ਜੇ ਟੈਕਨੋਲੋਜੀ ਸਟਰੈਂਥ ਵੀ ਦਿੰਦੀ ਹੈ ਟੈਕਨੋਲੋਜੀ ਖਰਾਬ ਵੀ ਕਰਦੀ ਹੈ ਸਰਕਾਰ ਨੂੰ ਜਿਹੜਾ ਵਕਤ ਹੈ ਇਸ ਟਾਈਮ ਸੰਵਿਧਾਨ ਵਿੱਚ ਜਿਹੜੇ ਕਾਨੂੰਨ ਬਣ ਚੁੱਕੇ ਨੇ ਸੰਸ਼ੋਧਨ ਕਰਨ ਦੀ ਬੜੀ ਸਖਤ ਜ਼ਰੂਰਤ ਹੈ ਸੈਂਸਰ ਬੋਰਡ ਜੇ ਕੁਝ ਚੀਜ਼ ਹੈ ਜਿਹੜਾ ਪੂਰੀ ਦੁਨੀਆ ਨੂੰ ਇਫੈਕਟ ਕਰਦਾ ਹੈ ਕਮਿਸ਼ਨ ਜੇ ਕੁਝ ਲੋਕਾਂ ਨੂੰ ਵਿੱਚ ਬਿਠਾਉਣ ਦੀ ਪੂਰੀ ਹਰ ਸਟੇਟ ਦੇ ਕਮਿਸ਼ਨ ਦੇ ਚੇਅਰਪਰਸਨ ਸੈਂਸਰ ਬੋਰਡ ਵਿੱਚ ਇਨਵੋਲਵਮੈਂਟ ਹੋਣੀ ਚਾਹੀਦੀ ਹੈ ਸਾਨੂੰ ਪਤਾ ਹੋਣਾ ਚਾਹੀਦਾ ਇੰਸਟ੍ਰਕਸ਼ਨ ਸਾਡੀ ਇੰਡੀਅਨ ਸੋਸਾਇਟੀ ਸਾਡੇ ਜਿਹੜੇ ਯੂਥ ਨੂੰ ਖਰਾਬ ਕਰ ਰਹੀ ਹੈ ਸਰਕਾਰਾਂ ਨਿਸ਼ਚਿਤ ਕਰਨ ਜੇ ਰੇਪ ਦੇ ਸੀਨ ਦਿਖਾਉਂਦੇ ਨੇ ਮਾਰਧਾੜ ਦਿਖਾਉਂਦੇ ਨੇ ਕਿਤੇ ਨਾ ਕਿਤੇ ਸੋਸਾਇਟੀ ਇਫੈਕਟ ਹੁੰਦੀ ਹੈ ਇਹਨਾਂ ਚੀਜ਼ਾਂ ਨਾਲ ਇਹ ਬਹੁਤ ਚਰਚਾ ਦਾ ਵਿਸ਼ੇ ਸੰਜੀਦਾ ਮੁੱਦੇ ਨੇ ਮੈਂ ਬਹੁਤ ਭਾਰਤ ਸਰਕਾਰ ਨੂੰ ਬਹੁਤ ਕੁਝ ਲਿਖਦੀ ਰਹਿੰਦੀ ਹਾਂ ਕਿ ਇਹ ਅੱਜ ਦਾ ਜਿਹੜਾ ਮਾਹੌਲ ਆ ਰਿਹਾ ਆਉਣ ਵਾਲੇ ਟਾਈਮ ਵਿੱਚ ਬੱਚੇ ਸ਼ਾਦੀਆਂ ਹੀ ਨਹੀਂ ਕਰਨਗੇ ਲੜਕੀਆਂ ਮਾਂ ਹੀ ਨਹੀਂ ਬਣਨਗੀਆਂ ਇਹੋ ਜਿਹਾ ਸਮਾਂ ਆ ਰਿਹਾ ਕੀ ਹੋ ਰਿਹਾ ਇਮੋਸ਼ਨਸ ਦਾ ਬਹੁਤ ਕੰਮ ਕਰਨਗੇ ਮੈਡਮ ਨਾਭੇ ਵਾਲੀ ਜਿਹੜੀ ਮਾਤਾ ਦਾ ਤੁਸੀਂ ਕੇਸ ਬਹੁਤ ਵਧੀਆ ਕਮਿਸ਼ਨ ਨੇ ਹੈਂਡਲ ਕੀਤਾ ਪਰ ਉਹਦੇ ਵਿੱਚ ਇੱਕ ਨਵਾਂ ਪੱਖ ਸਾਹਮਣੇ ਆਇਆ ਪਿੰਡ ਵਾਸੀਆਂ ਦੇ ਵਿੱਚੋਂ ਜ਼ਿਆਦਾਤਰ ਮਾਤਾ ਦੇ ਦੋਸ਼ਾਂ ਨੂੰ ਨਕਾਰ ਰਹੇ ਨੇ ਜੀ ਉਹਨੂੰ ਕਿਵੇਂ ਦੇਖ ਲਓਗੇ ਦੇਖੋ ਤੇ ਇਨਵੈਸਟੀਗੇਸ਼ਨ ਹੋਏਗੀ ਸਰਪੰਚ ਨਾਲ ਸੀ ਸਰਪੰਚ ਵੀ ਸੀ ਹੋਰ ਵੀ ਲੋਕ ਸੀ ਦੋ ਉਹਨੂੰ ਦੋ ਧੜੇ ਬਣ ਗਏ ਨੇ ਇੱਕ ਉਹਨਾਂ ਨੂੰ ਸਪੋਰਟ ਕਰ ਰਿਹਾ ਇੱਕ ਉਹਨਾਂ ਨੂੰ ਇਸ ਤਰ੍ਹਾਂ ਹੀ ਹੁੰਦਾ ਜਦੋਂ ਵੀ ਕੋਈ ਲੜਾਈ ਝਗੜਾ ਹੁੰਦਾ ਮਾਤਾ ਕਹਿੰਦੀ ਸੀ 12 ਕਿੱਲੇ ਜ਼ਮੀਨ ਹੈ ਤਿੰਨ ਪੁੱਤਰਾਂ ਦੇ ਜੇ ਬਰਾਬਰ ਬਰਾਬਰ ਦੀ ਵੰਡਤੀ ਤੇ ਬੱਚਿਆਂ ਨੂੰ ਖਰਚਾ ਮੰਨ ਦੇਣਾ ਚਾਹੀਦਾ ਨਹੀਂ ਬਣੀ ਨਹੀਂ ਬਣ ਰਹੀ ਸਰਪੰਚ ਸਾਹਿਬ ਨਾਲ ਸਾਡੀ ਗੱਲ ਹੋਈ ਸੀ ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਿਆ ਜਦੋਂ ਮੈਡਮ ਨੇ ਆਉਣਾ ਸੀ ਤਾਂ ਕਰਕੇ ਅਸੀਂ ਜਾ ਨਹੀਂ ਪਾਏ ਬਿਲਕੁਲ ਆ ਸਕਦੇ ਨੇ ਆਪਣਾ ਪੱਖ ਰੱਖ ਸਕਦੇ ਨੇ ਮੈਂ ਕਿਹੜੀ ਕੋਈ ਜਜਮੈਂਟ ਦੇਤੀ ਹੈ ਮੈਂ ਤੇ ਬੇਟੇ ਨੂੰ ਬੁਲਾਇਆ ਹੀ ਸੀ ਨਾ ਕੋਈ ਗੱਲ ਨਹੀਂ ਮੇਰੇ ਕੋਲ ਕਦੀ ਵੀ ਆ ਕੇ ਆਪਣਾ ਪੱਖ ਰੱਖ ਸਕਦੇ ਨੇ ਔਰ ਹਮੇਸ਼ਾ ਕਮਿਸ਼ਨ ਨੇ ਕਦੀ ਵੀ ਇੱਕ ਤਰਫਾ ਸੁਣ ਕੇ ਕੋਈ ਵੀ ਕਾਰਵਾਈ ਨਹੀਂ ਕੀਤੀ ਉਹ ਆਪਣਾ ਪੱਖ ਰੱਖ ਸਕਦੇ ਇਸ ਤੋਂ ਇਲਾਵਾ ਉਹਨਾਂ ਨੇ ਆਪਣੇ ਪੇਜ ਤੇ ਪੋਸਟ ਸਾਂਝੇ ਕਰਦੇ ਹੋਏ ਲਿਖਿਆ ਕਿ ਜਦੋਂ ਤੋਂ ਮੈਂ ਕਮਿਸ਼ਨ ਦੇ ਚੇਅਰਪਰਸਨ ਦੀ ਕੁਰਸੀ ਸੰਭਾਲੀ ਹੈ ਉਦੋਂ ਤੋਂ ਹੀ NRI ਦੇ ਨਾਲ ਸੰਬੰਧਿਤ ਕਾਫੀ ਕੇਸ ਸਾਡੇ ਸਾਹਮਣੇ ਆ ਚੁੱਕੇ ਨੇ ਇਸ ਸਿਲਸਿਲੇ ਦੇ ਵਿੱਚ ਸਾਡੀਆਂ ਧੀਆਂ ਇਨਸਾਫ ਲੈਣ ਦੇ ਲਈ NRI ਸੈੱਲ ਦੇ ਕੋਲ ਜਾਂਦੀਆਂ ਹਨ ਪਰ ਕਈ ਵਾਰ ਇਨਸਾਫ ਮਿਲਦਾ ਤੇ ਕਈ ਵਾਰ ਨਹੀਂ ਇਸ ਦੇ ਲਈ ਅੱਜ ਉਹ ADGP NRI ਜੀ ਦੇ ਨਾਲ ਇੱਕ ਮੀਟਿੰਗ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਕਈ ਪਹਿਲੂਆਂ 'ਤੇ ਵਿਚਾਰ ਵਟਾਂਦਰਾ ਕੀਤਾ ਆਉਣ ਵਾਲੇ ਸਮੇਂ ਦੇ ਵਿੱਚ ਯਾਨੀ ਕਿ 15 ਅਗਸਤ ਤੋਂ ਬਾਅਦ ਇੱਕ ਰਾਜ ਪੱਧਰੀ ਮੀਟਿੰਗ DGP ਸਾਹਿਬ ਦੇ ਨਾਲ ਰੱਖੀ ਜਾਵੇਗੀ ਫਿਰ ਇਹਨਾਂ ਮਾਮਲਿਆਂ 'ਤੇ ਜਾਂਚ ਕੀਤੀ ਜਾਏਗੀ ਕਿ ਆਖਿਰਕਾਰ ਕਮੀ ਕਿੱਥੇ ਪਾਈ ਜਾ ਰਹੀ ਹੈ